जे साडे घर साडी धी भैण दी इज्जत लुट्टी जांदी आ असीं बाहरों बंदे बना के बंदे नूं फड़ के कटाउने आ ते थोड़ी ओह धी भैण नहीं ना लगी फिर गुरु ग्रंथ साहिब साडा असीं इहदे पिछे समाज चक देंगे कोई नहीं आउंदा गा असीं झल लांगे पर थोड़ा इहदे ते हक नहीं होना बई इह तां है जी थोड़ा हक ओह चीज़ ते आ जिहदे पिछे तुसीं लड़ मार सकदे आ जे गुरु ग्रंथ साहिब नूं गुरु मन्नदे आ ते तुसीं तां भावें रात नूं कि सवेरे दिन पए इहनां नूं इक वारी अनाउंसमेंट कर दो भी ओही आवे जिहने सिर देना बस जुर्म करना पाप आ जुर्म सहना उदू वड्डा पाप आ ते तुसी वड्डा पाप करी जांदे आ जे तुहानूं इन्ना ही मोह प्यार आ गुरु ग्रंथ साहिब नाल ते भाई खाकी वर्दी तक जाण दी तुहानूं की लोड़ आ असी खालसा खुद खुदा असी आपदे फैसले आप करदे आ ये तो 47 तो बाद आए आ खंडे की पौल तो इतने सानू पहलो ही देती सी आनंदपुर साहब ठीक है जेड़े बंदे ने साहबजादे नूं नीहां च चिणिया उहदा ओना कसूर नहीं हैगा जेड़ा बंदा इट्टा चक चक फड़ाउंदा सी उहदा उदू वध कसूर प्रमाण देण वाले ने तो देता इट्टा फड़ाउण वाले का वध कसूर आ इन्हां ने जगह बनाती तुसीं बैठे इत्थे बिटर बिटर झाकी जांदे आ कि थोड़े च हिम्मत है नी तुसीं साडे कोले आयो जरूर तुसीं आयो 15 फरवरी नूं साडे कोले जां फोन ला दिओ एक गल कह दिओ भी असीं नहीं कुछ कर सकदे तुसीं कर लिओ असीं तुहानूं गुरद्वारा साहिब बना के देवांगे तां सोने दा गुम्मस बना के देवांगे आपदे कोल पर बना के तां देवांगे जे तुसीं सारे बंदे इत्थे बंगा पा के खड़े होवोगे इन्हां दे विच दी असीं इन्हां नूं फोन के रख दांगे ਇਹ ਤੁਸੀਂ ਉਹ ਜਿਹੜੇ ਮੁਕਤਸਰ ਸਾਹਿਬ 40 ਮੁਕਤੇ ਸੀ ਨਾ ਪਾਲ ਚੂੜੀਆਂ ਦੇ ਬਣ ਜੋ ਜਨਾਨੀਆਂ ਗੁਰਾ ਕੋਲ ਆ ਕੇ ਭੱਜੇ ਤੁਸੀਂ ਗੁਰੂ ਕੋਲ ਭੱਜੇ ਮੈਂ ਬੰਦੇ ਆ ਤੁਸੀਂ ਇੱਕ ਗੱਲ ਸਮਝਿਓ ਵੀ ਜੇ ਤੁਸੀਂ ਨਹੀਂ ਕਰ ਸਕਦੇ ਤੁਸੀਂ ਬੰਗਾ ਪਾ ਕੇ ਖੜ ਜਾਓ ਤੁਹਾਡੇ ਸਾਹਮਣੇ ਲੈ ਤੁਸੀਂ ਹੁਣੇ ਬੰਗਾ ਪਾਓ ਅਸੀਂ ਚੱਕ ਦਿੰਦੇ ਹਾਂ ਕੋਈ ਰੋਕ ਕੇ ਦਿਖਾ ਚਲੋ ਨਹੀਂ ਜੇ ਸਿੱਖਾਂ ਤੇ ਬਾਈ ਜੀ ਪਤਾ ਲੱਗੇ ਵੀ ਗੁਰੂ ਦੇ ਸਿੱਖ ਤੁਸੀਂ ਦੇਖਿਓ ਫਿਰ ਮੜੀ ਮਸਾਣੀ ਚੱਕ ਦੋ ਠਾ ਹੋਈ ਜਾਵੇ ਗੋਲ ਦਾ ਪੁਲਿਸ ਨੂੰ ਕਹਿ ਦੋ ਖੁੱਲੀ ਛੁੱਟੀ ਪਾਵੇ ਸਾਰੇ ਸਭ ਤੋਂ ਪਹਿਲਾਂ ਤਾਂ ਮੈਂ ਜਾਊਂਗਾ ਮੇਰੇ ਨਾਲ ਆ ਜਾਓ ਜਿਹਨੇ ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਲਿਮਿਟਡ ਗਿਆਨ ਅਤੇ ਮੈਂ ਕੁਲਵਿੰਦਰ ਸਿੰਘ ਹੁਣ ਤੱਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਅਨੇਕਾਂ ਘਟਨਾਵਾਂ ਸਾਹਮਣੇ ਆਈਆਂ ਜਿਸ ਦੇ ਕਰਕੇ ਪੂਰੀ ਸਿੱਖ ਸੰਗਤ ਦੇ ਹਿਰਦੇ ਬਲੂੰਦਰੇ ਗਏ ਉੱਥੇ ਹੀ ਇਹਨਾਂ ਘਟਨਾਵਾਂ ਦੇ ਕਰਕੇ ਸਿੱਖ ਸੰਗਤ ਦੇ ਵਿੱਚ ਰੋਹ ਵੀ ਸੀ ਜਿਸ ਦੇ ਕਰਕੇ ਕਿ ਕੁਝ ਅਜਿਹਾ ਨਤੀਜਾ ਵੀ ਸਾਹਮਣੇ ਆਇਆ ਜਿਸ ਕਰਕੇ ਬੇਅਦਬੀ ਕਰਨ ਵਾਲੇ ਕੁਝ ਦੋਸ਼ੀਆਂ ਅਤੇ ਕੁਝ ਬੇਅਦਬੀ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਦੇ ਸੌਦੇ ਵੀ ਲਗਾਏ ਗਏ ਅਤੇ ਉੱਥੇ ਹੀ ਹੁਣ ਇੱਕ ਹੋਰ ਘਟਨਾ ਸਾਹਮਣੇ ਆਈ ਹੈ ਜੋ ਕਿ ਇੱਕ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਹੈ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਪਿੰਡ ਦੇ ਹੀ ਕੁਝ ਵਾਸੀਆਂ ਵੱਲੋਂ ਆਪਸੀ ਰੰਜਿਸ਼ ਦੇ ਚੱਲਦੇ ਕੀਤੀ ਗਈ ਹੈ ਸਿੱਖ ਧਰਮ ਦੇ ਵਿੱਚ ਮੜੀਆਂ ਮਸਾਣਾਂ ਨੂੰ ਪੂਜਣ ਦੀ ਮਨਾਹੀ ਹੈ ਉੱਥੇ ਹੀ ਇੱਕ ਗੁਰੂ ਘਰ ਦੇ ਵਿੱਚ ਕਿਸ ਤਰ੍ਹਾਂ ਕੁਝ ਲੋਕਾਂ ਵੱਲੋਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਉਹ ਤੁਸੀਂ ਅੱਜ ਦੀ ਵੀਡੀਓ ਵਿੱਚ ਅੱਗੇ ਦੇਖੋਗੇ ਪੂਰੀ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਦੱਸਣਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਅਜਿਹੇ ਲੋਕਾਂ ਵੱਲੋਂ ਜੋ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਤੇ ਇਸ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਨਾਲ ਹੀ ਬਣੇ ਰਹਿਣਾ ਚੈਨਲ ਦੇ ਨਾਲ ਤਾਂ ਕਿ ਹੋਰ ਵੀ ਨਵੇਂ ਅਪਡੇਟ ਤੁਹਾਡੇ ਤੱਕ ਪਹੁੰਚਦੇ ਰਹਿਣ ਸੋ ਆਓ ਹੁਣ ਤੁਹਾਡੇ ਨਾਲ ਲੈ ਚੱਲਦੇ ਹਾਂ ਇਸ ਵੀਡੀਓ ਵੱਲ ਜੋ ਕਿ ਅੰਮ੍ਰਿਤਪਾਲ ਸਿੰਘ ਮਹਿਰੋ ਨੇ ਸਾਂਝੀ ਕੀਤੀ ਹੈ ਜੋ ਕਿ ਇੱਕ ਪਿੰਡ ਦੇ ਵਿੱਚ ਪਹੁੰਚੇ ਜਿੱਥੇ ਕਿ ਇੱਕ ਵੱਡਾ ਵਿਵਾਦ ਸਾਹਮਣੇ ਆਇਆ
जे साडे घर साडी धी भैण की इज्जत लुट्टी जाती है, असीं बाहरों बंदे बना के बंदे नूं फड़ के कटाउने आ, ते थोड़ी ओह धी भैण ही ना लगी। फिर गुरु ग्रंथ साहिब साडा, असीं इहदे पिछे समाज चक देंगे, कोई नहीं आउंदा गा, असीं झल लांगे, पर थोड़ा इहदे ते हक नहीं होना बई। इह तां है जी, थोड़ा हक ओह चीज़ ते आ जिहदे पिछे तुसीं लड़ मार सकदे आ। जे गुरु ग्रंथ साहिब नूं गुरु मन्नदे आ ते तुसीं तां भावें रात नूं कि सवेरे दिन पए इहनां नूं इक वारी अनाउंसमेंट कर दो भी ओही आवे जिहने सिर देना, बस। असीं 15 फरवरी 16 फरवरी नूं आवांगे, पर असीं थोड़े बंदे नूं भी नहीं किसे नूं बुलाउणा, जिन्ना सानूं गुस्सा उन्हां नाल, उतों बाद थोड़े नाल। जुर्म करना पाप आ ते जुर्म सहना उतों वड्डा पाप आ, ते तुसीं वड्डा पाप करी जांदे आ। जे तुहानूं इन्ना ही मोह प्यार आ गुरु ग्रंथ साहिब नाल ते भाई खाकी वर्दी तक जाण दी तुहानूं की लोड़ आ। असीं खालसा खुद खुदा, असीं आपदे फैसले आप करदे आ। ਇਹ ਤਾਂ 47 ਤੋਂ ਬਾਅਦ ਆਏ ਆ। ਖੰਡੇ ਦੀ ਪੌੜ ਤਾਂ ਇੱਥੇ ਸਾਨੂੰ ਪਹਿਲਾਂ ਹੀ ਦਿੱਤੀ ਸੀ ਅਨੰਦਪੁਰ ਸਾਹਿਬ, ਠੀਕ ਆ। ਜਿਹੜੇ ਬੰਦੇ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਉਹਦਾ ਉਨਾ ਕਸੂਰ ਨਹੀਂ ਹੈਗਾ, ਜਿਹੜਾ ਬੰਦਾ ਇੱਟਾਂ ਚੱਕ ਚੱਕ ਫੜਾਉਂਦਾ ਸੀ ਉਹਦਾ ਉਦੋਂ ਵੱਧ ਕਸੂਰ। ਪ੍ਰਮਾਣ ਦੇਣ ਵਾਲੇ ਨੇ ਤਾਂ ਦੇਤਾ, ਇੱਟਾਂ ਫੜਾਉਣ ਵਾਲੇ ਦਾ ਵੱਧ ਕਸੂਰ ਆ। ਇਹਨਾਂ ਨੇ ਜਗ੍ਹਾ ਬਣਾਤੀ, ਤੁਸੀਂ ਬੈਠੇ ਇੱਥੇ ਬਿਟਰ ਬਿਟਰ ਝਾਕੀ ਜਾਂਦੇ ਆ, ਕਿ ਤੁਹਾਡੇ 'ਚ ਹਿੰਮਤ ਹੈ ਨੀ। ਤੁਸੀਂ ਸਾਡੇ ਕੋਲ ਆਇਓ ਜ਼ਰੂਰ, ਤੁਸੀਂ ਆਇਓ 15 ਫਰਵਰੀ ਨੂੰ ਸਾਡੇ ਕੋਲ ਜਾਂ ਫੋਨ ਲਾ ਦਿਓ। ਇੱਕ ਗੱਲ ਕਹਿ ਦਿਓ ਵੀ ਅਸੀਂ ਨਹੀਂ ਕੁਛ ਕਰ ਸਕਦੇ, ਤੁਸੀਂ ਕਰ ਲਿਓ, ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਬਣਾ ਕੇ ਦੇਵਾਂਗੇ, ਤਾਂ ਸੋਨੇ ਦਾ ਗੁੰਮਸ ਬਣਾ ਕੇ ਦੇਵਾਂਗੇ ਆਪਦੇ ਤੋਂ, ਪਰ ਬਣਾ ਕੇ ਤਾਂ ਦੇਵਾਂਗੇ ਜੇ ਤੁਸੀਂ ਸਾਰੇ ਬੰਦੇ ਇੱਥੇ ਵੰਗਾ ਪਾ ਕੇ ਖੜ੍ਹੇ ਹੋਵੋਗੇ। ਇਹਨਾਂ ਦੇ ਵਿੱਚ ਦੇ ਅਸੀਂ ਇਹਨਾਂ ਨੂੰ ਪੋ ਕੇ ਰੱਖ ਦਾਂਗੇ। ਇਹ ਤੁਸੀਂ ਉਹ ਜਿਹੜੇ ਮੁਕਤਸਰ ਸਾਹਿਬ 40 ਮੁਕਤੇ ਸੀ ਨਾ, ਪਲ ਚੂੜੀਆਂ ਦੇ ਪਲ ਜੋ ਜਨਾਨੀਆਂ ਗੁਰਾਂ ਕੋਲ ਆ ਕੇ ਭੱਜੇ, ਤੁਸੀਂ ਗੁਰੂ ਕੋਲ ਭੱਜੇ ਹੋਏ ਬੰਦੇ ਆ। ਤੁਸੀਂ ਇੱਕ ਗੱਲ ਸਮਝੋ ਵੀ ਜੇ ਤੁਸੀਂ ਨਹੀਂ ਕਰ ਸਕਦੇ ਤੁਸੀਂ ਬੰਗਾ ਪਾ ਕੇ ਖੜ ਜਾਓ, ਤੁਹਾਡੇ ਸਾਹਮਣੇ ਲੈ ਤੁਸੀਂ ਹੁਣੇ ਬੰਗਾ ਪਾਓ, ਅਸੀਂ ਚੱਕ ਦਿੰਦੇ ਹਾਂ ਰੋਕ ਕੇ ਦਿਖਾ। ਨਹੀਂ ਜੇ ਸਿੱਖਾਂ ਤੇ ਬਾਈ ਜੀ ਪਤਾ ਲੱਗੇ ਵੀ ਗੁਰੂ ਦੇ ਸਿੱਖ ਦੇਖਿਓ ਫਿਰ ਮੜੀ ਮਸਾਣੀ ਚੱਕ ਦੋ, ਠਾ ਹੋਈ ਜਾਵੇ ਗੌਰਮੈਂਟ ਦਾ, ਪੁਲਿਸ ਨੂੰ ਕਹਿ ਦੋ ਖੁੱਲੀ ਛੁੱਟੀ ਪਾਵੇ ਸਾਰੇ। ਸਭ ਤੋਂ ਪਹਿਲਾਂ ਤਾਂ ਮੈਂ ਜਾਊਂਗਾ, ਮੇਰੇ ਨਾਲ ਆ ਜਾਓ ਜਿਹਨੇ।